ਦੁਆਵਾਂ ਲਵੋ ਜਿੰਨੇ ਮੁੰਡੇ ਬੈਠੇ ਜੀ, ਕਦੀ ਵਾਲਦੈਨ ਅੱਗੇ ਮਾਮਲਾ ਕਰ, ਦੁਆਵਾਂ ਲਵੋ, ਦੁਆਵਾਂ ਲਵੋ, ਫਿਰ ਇਨਸ਼ਾ ਅੱਲਾ ਬਫਦਲੇ ਹੀ ਤਾਲਾ ਦੇਖੋ ਤੁਮੇ ਫਿਰ ਇਹ ਵਾਲਦੈਨ ਕੀ ਦੁਆਈ ਲੈ ਕੇ ਕਾਂ ਜਾਤੀ ਹੈ, ਲੈ ਕੇ ਕਾਂ ਜਾਤੀ ਹੈ। ਅੱਲਾ ਹਮ ਸਭ ਪੇ ਰਹਿਮ ਫਰਮਾਏ, ਅੱਲਾ ਹਮ ਸਭ ਪੇ ਫਜ਼ਲ ਫਰਮਾਏ, ਅੱਲਾ ਹਮ ਸਭ ਪੇ ਕਰਮ ਕਰੇ। ਹਾਂ, ਔਰ ਜਿਸ ਜਿਸ ਕੇ ਪਾਸ ਇਹ ਨਿਮਤ ਹੈ ਅੱਲਾ ਉਸਕੋ ਕਦਰ ਕਰਨੇ ਕੀ ਤੋਫੀਕ ਅਤਾ। ਦੇਖੋ ਨਾ ਰਹੀ, ਸਾਲ ਮੇਂ ਇੱਕ ਵਾਰ ਅੱਜ ਆਤਾ ਹੈ, ਇੱਕ ਵਾਰ ਬਸ, ਉਹ ਵੀ ਪਹਿਲੇ ਦਰਖਾਸਤ ਦੇਣੀ ਹੈ, ਪਤਾ ਨਹੀਂ ਨਿਕਲਣੀ ਹੈ ਕਿੰਨੀ। 4 ਲੱਖ ਰੁਪਇਆ ਵੀ ਚਾਹੀਏ, ਸਿਹਤ ਵੀ ਹੋਣੀ ਚਾਹੀਏ, ਤੰਦਰੁਸਤੀ ਵੀ ਹੋਣੀ ਚਾਹੀਏ। ਚਲੇ ਗਏ ਫਿਰ ਵੀ ਨਹੀਂ ਪਤਾ ਹਜ਼ਰਤ ਕਬੂਲ ਹੋਆ ਕਿ ਨਹੀਂ ਹੋਆ, ਲੇਕਿਨ ਕੁਰਬਾਨ ਜਾਊਂ ਇੱਕ ਵਾਰ ਜੋ ਮੁਸਕੁਰਾ ਕੇ ਅੰਮੀ ਔਰ ਅੱਬੂ ਕੀ ਤਰਫ ਦੇਖੇਗਾ, ਮਕਬੂਲ ਅੱਜ ਕਾ ਸਵਾਬ। ਉਹ ਭਾਈ ਰੋਜ਼ ਕਰੋ ਭਾਈ, ਬਾਰ ਬਾਰ ਕਰੋ ਭਾਈ, ਹਾਂ ਰੋਜ਼ ਕਰੋ, ਬਾਰ ਬਾਰ ਕਰੋ ਯਾਰ, ਮੌਕੇ ਕੋ ਰੋਜ਼ ਲੱਗਣੇ ਹੈ। ਕੁਰਬਾਨ ਜਾਊਂ ਇਹ ਜਿਨਕੇ ਪਾਸ ਨਹੀਂ ਹੈ ਉਨਕੋ, ਉਨਕੇ ਲਈ ਵੀ ਹਜ਼ਰਤ ਨਬੀ ਅਲੈਹਿ ਸਲਾਮ ਕੀ ਹਦੀਸ ਪਾਕ ਕਾ ਮਫਹੂਮ ਹੈ, ਜੁਮੇ ਕੀ ਨਮਾਜ਼ ਪੜ੍ਹ ਕੇ ਆਪਣੇ ਵਾਲਿਦੈਨ ਕੀ ਕਬਰ ਕੀ ਮੱਟੀ ਕੀ ਜ਼ਿਆਰਤ ਕਰਨੇ ਜਾਏ, ਅੱਲਾ ਉਸਕੇ ਪਿਛਲੇ ਸਾਰੇ ਗੁਨਾਹ ਮਾਫ਼ ਕਰ ਦੇਗਾ। ਅਗਰ ਤੋ ਅਗਰ ਕਬਰ ਕੀ ਮੱਟੀ ਕੀ ਜ਼ਿਆਰਤ ਕਰ ਰਹੇ ਹੈ ਤੋ ਸਾਰੇ ਮਾਫ਼ ਹੋਤੇ ਹੈ, ਤੋ ਅਗਰ ਬੰਦਾ ਫਿਰ ਇਨਕੋ ਰਾਜ਼ੀ ਕਰ ਲੇ ਤੋ ਕਿਆ ਹੋਗਾ ਅਦਰ ਜੀ, ਫਿਰ ਕਿਆ ਹੋਗਾ ਅਦਰ ਜੀ। ਇਹ ਰਾਜ਼ੀ ਕਰੋ ਯਾਰ, ਖੂਬ ਆਪਣੇ ਵਾਲ ਕਭੀ ਪੁੱਤਰ ਵਾਲਿਦੈਨ ਕੇ ਸਾਹਮਣੇ ਨਹੀਂ ਅਕੜਨਾ ਕੋਈ, 100 ਜੁੱਤੀਆਂ ਮੀਂਹ ਮਾਰਨ ਸਿਰ ਤੇ ਅੱਗੇ ਕਰਕੇ ਖਾਣਾ, ਲੋ ਅੰਮੀ ਜੀ ਸੇਰੀ ਤੁਹਾਡਾ ਹੈ। ਲੇਕਿਨ ਮੈਂ ਅੱਜ ਦੇਖ ਰਹਾ ਹਾਂ, ਅੱਜ ਹਮਾਰੇ ਬੱਚੇ ਬੜੀ ਬਦਤਮੀਜ਼ੀ ਕਰਤੇ ਹੈ ਮਾਂ ਬਾਪ ਕੇ ਸਾਥ, ਬਿਲਕੁਲ ਨਹੀਂ ਹੁੰਦਾ। ਮਾਂ ਬਾਪ ਦੀਆਂ ਦੁਆਵਾਂ ਲਵੋ, ਮਾਂ ਬਾਪ ਦੀਆਂ ਦੁਆਵਾਂ ਲਵੋ, ਮਾਂ ਬਾਪ ਦੀਆਂ ਦੁਆ, ਇਹ ਨਹੀਂ ਜੇ ਲੱਭਦੇ ਹੈ ਕੋਈ। ਔਰ ਹਮਾਰੇ ਮੁਆਸ਼ਰੇ ਮੇਂ ਇਹ ਵੀ ਬੜਾ ਆਲਮੀ ਹੈ ਕਿ ਸਾਰੇ ਮਾਂ ਨੂੰ ਲੈ ਕੇ ਫਿਰਨ ਡੇ ਨੇ, ਪਤਾ ਨਹੀਂ ਅੱਬੇ ਨੇ ਕੀ ਵਿਗਾੜ ਦਿੱਤਾ। ਨਹੀਂ ਯਾਰ, ਮਾਂ ਵੀ ਬਾਪ ਵੀ ਹੈ, ਕਈ ਇੱਕ ਜਗ੍ਹਾ ਆਇਆ ਹੈ ਮਾਂ ਕੇ ਲਈ ਸਪੈਸ਼ਲੀ ਵੀ ਆਇਆ, ਲੇਕਿਨ ਬਾਕੀ ਅੱਲਾ ਨੇ ਦੋਨੋਂ ਜਗ੍ਹਾ ਯਹੀ ਕਹਾ ਵਾ ਬਿਲ ਵਾਲਿਦੈਨ ਇਹਸਾਨ। ਅਬ ਤੋ ਅਗਰ ਮੇਰੀ ਮੌਜੂਦਗੀ ਮੇਰੇ ਕੋ ਪੜ੍ਹਨੇ ਲੱਗੇ ਨਾ, ਕੋਈ ਕਹਿੰਦਾ ਨਹੀਂ ਪੁੱਤ ਘਰ ਆ, ਮਾਵਾਂ ਜਦੋਂ ਮਰ ਜਾਂਦੀ, ਮੈਂ ਨਹੀਂ ਉਸਕੋ ਪੜ੍ਹਨੇ ਦੇਣਾ, ਮਤਲਬ ਹੈ ਖਬੀਸ, ਸ਼ਰਮ ਹੀ ਨਹੀਂ ਆ ਰਹੀ ਤੁਝੇ, ਇਨ ਬੱਚੋਂ ਕੋ ਬਾਪ ਕਬੂ ਕਾ ਸਿਖਾ ਰਹਾ ਆਪ। ਯਹਾਂ ਬੜੇ ਬਾਪ ਬੈਠੇ ਹੈਂ ਹਜ਼ਰਤ, ਪੁੱਛ ਲਓ ਕਿਸੀ ਵੀ ਬਾਪ ਸੇ, ਬਈ ਬੇਟਾ ਘਰ ਨਾ ਆਏ ਤੋ ਨੀਂਦ ਪੜ ਜਾਤੀ ਹੈ, ਬਈ ਕਿਸ ਬਾਪ ਕੋ ਨੀਂਦ ਪੜਤੀ ਹੈ ਬੇਟਾ ਘਰ ਨਾ ਆਏ ਤੋ, ਹੈ ਝੂਠ ਬੋਲਤੇ ਹੈ, ਸ਼ਰਮ ਹੀ ਆਈ ਨਹੀਂ ਆਤੀ, ਬੱਚੋਂ ਕੇ ਦਿਲੋਂ ਮੈਂ ਬਾਪ ਕੇ ਲੀ ਬੁਗਜ਼ ਡਾਲਤੇ ਹੈਂ ਹਜ਼ਰਤ, ਕਿਸ ਬਾਪ ਕੋ ਨੀਂਦ ਪੜਤੀ ਹੈ ਬੇਟਾ ਘਰ ਨਾ ਆਏ ਤੋ, ਕੋਈ ਕਹਿੰਦਾ ਨਹੀਂ ਪੁੱਤ ਘਰ ਆ, ਮਾਵਾਂ ਜਦੋਂ ਮਰ ਜਾਂਦੀ ਹੈ। ਨਹੀਂ ਬਈ, ਇਸ ਤਰ੍ਹਾਂ ਨਾ ਕਰੋ ਯਾਰ, ਬਾਪ ਵੀ ਮਾਂ ਵੀ, ਬਾਪ ਵੀ ਮਾਂ ਵੀ, ਮਾਂ ਵੀ ਬਾਪ ਵੀ, ਦੋਨੋਂ ਕੋ ਲੈ ਕੇ ਚੱਲਣਾ। ਲੇਕਿਨ ਹਮਾਰਾ ਮੁਆਸ਼ਰਾ ਬੜੀ ਡੰਡੀ ਮਾਰ ਰਿਹਾ, ਮਾਂ ਹੀ ਮਾਂ ਹੈ ਬਸ, ਨਾ ਹਜ਼ਰਤ ਤੁਵੇਂ ਕਿਆ ਪਤਾ ਬਾਪ ਕਿਆ ਹੈ, ਅੱਲਾ ਦੀ ਕਸਮੇ ਚੰਮ ਸੜ ਜਾਂਦਾ ਪਿਓ ਦਾ, ਇਹ ਔਲਾਦ ਕੇ ਲੀਏ ਹਮ ਤੋ ਦੇ ਹੀ ਨਹੀਂ ਸਕਦੇ ਉਸਕੋ ਕੁਛ ਵੀ। ਹਾਂ, ਬਾਪ ਬਣਨਾ ਕੋ ਸੌਖਾ ਕਾਮ ਹੈ, ਠੀਕ ਹੈ ਮਾਂ ਕੀ ਵੀ ਬੜੀ ਸ਼ਾਨ ਹੈ, ਲੇਕਿਨ ਭਾਈ ਉਹ ਤਾਂ ਘਰ ਮੇਂ ਬੈਠੀ ਹੈ, ਸਾਰਾ ਕੁਛ ਤਾਂ ਬਾਪ ਕਰ ਰਿਹਾ ਹਜ਼ਰਤ, ਤੇਰੀ ਫੀਸੇ ਬਾਪ ਦੇ ਰਿਹਾ, ਤੁਝੇ ਜੀਨਸ ਬਾਪ ਲੈ ਕੇ ਦੇ ਰਿਹਾ, ਤੂੰ ਮੋਬਾਈਲ ਬਾਪ ਕੀ ਕਮਾਈ ਸੇ ਲਿਆ, ਹਾਂ ਸਾਰਾ ਕੁਛ ਤਾਂ ਬਾਪ ਕਰ ਰਿਹਾ ਯਾਰ, ਇਹ ਬੜਾ ਬੜਾ ਜ਼ੁਲਮ ਹੈ ਹਮਾਰੇ ਮੁਆਸ਼ਰੇ ਮੇਂ। ਔਰ ਫਿਰ ਐਸੇ ਐਸੇ ਫਿਕਰੇ ਕਿ ਬੱਚੋਂ ਕੇ ਦਿਲੋਂ ਮੇਂ ਬਾਪ ਕੇ ਲਈ ਬੁਗਜ਼ ਡਾਲ ਰਿਹਾ ਹਜ਼ਰਤ ਜੀ, ਕੋਈ ਕਹਿੰਦਾ ਨਹੀਂ ਪੁੱਤ ਘਰ ਆ, ਮਾਵਾਂ ਜਦੋਂ ਮਰ ਜਾਂਦੀਆਂ, ਉਹ ਬਈ ਕਿਸ ਤਰ੍ਹਾਂ ਕੌਣ ਸਾ ਬਾਪ ਹੈ ਕਿ ਬੇਟਾ ਘਰ ਨਾ ਆਏ ਤਾਂ ਉਸਕੋ ਨੀਂਦ ਪੜ ਜਾਏ, ਨੀਂਦ ਹੀ ਨਹੀਂ ਪੜਤੀ ਹਜ਼ਰਤ, ਐਸੀ ਬਿਲਕੁਲ ਨਹੀਂ ਹਜ਼ਰਤ। ਅੰਮੀ ਵੀ ਅੱਬੂ ਵੀ, ਅੱਬੂ ਵੀ ਅੰਮੀ ਵੀ, ਦੋਨੋਂ ਹਜ਼ਰਤ ਜੀ, ਦੋਨੋਂ ਕੇ ਸਾਥ ਬੜੀ ਮੁਹੱਬਤ ਕਰਨੀ ਹੈ। ਅੱਲਾ ਹਮ ਸਭ ਪੇ ਰਹਿਮ ਫਰਮਾਏ।